ਮੇਰਾ ਸਰ ਜਿਮ ਰਿਲੇਟਿਡ ਆਈਟਮਸ ਜਿਹੜੇ ਜਿਮ ਇਕਵਿਪਮੈਂਟ ਮੈਨੂਫੈਕਚਰਿੰਗ ਐਂਡ ਟ੍ਰੇਡਿੰਗ ਦੋਨੋਂ ਕੰਮ ਕਰਦੇ ਹਾਂ ਅਸੀਂ। ਕਿੱਦਾਂ ਦੇਖ ਰਹੇ ਹੋ ਪੰਜਾਬ ਸਰਕਾਰ ਦਾ ਬਜਟ ਸੈਸ਼ਨ ਚੱਲ ਰਿਹਾ, ਕੋਈ ਉਮੀਦ ਹੈ? ਬਜਟ ਤੇ ਅਜੇ ਤੱਕ ਸਰ ਉਮੀਦ ਰੱਖੀ ਵੀ ਨਹੀਂ ਤੇ ਨਾ ਸਾਨੂੰ ਪਤਾ ਸਾਨੂੰ ਕੁਝ ਮਿਲਣਾ। ਜੋ ਮਿਲਿਆ ਆਪਣੀ ਪਹੁੰਚ ਨਾਲ ਹੀ ਲਿਆ। ਸਾਡੇ ਪ੍ਰਧਾਨ ਸਾਹਿਬ ਹੈਗੇ ਮਾਰਕੀਟ ਦੇ ਧੀਰ ਸਾਹਿਬ ਨੇ, ਉਹਨਾਂ ਨੇ ਅਜੇ ਤੱਕ ਸਾਰੀ ਕੋਸ਼ਿਸ਼ ਕਰਾਈ ਹੈ, ਬੈਠੇ ਮੀਟਿੰਗ 'ਚ ਹਰ ਵੇਲੇ ਉਹਨਾਂ ਨੇ ਕਰਾਇਆ ਜੋ ਕਰਾਇਆ, ਤੇ ਹੁਣ ਇੱਕ ਨਵਾਂ ਹੀ ਇਹਨਾਂ ਨੇ ਕੰਮ ਸ਼ੁਰੂ ਕਰਤਾ ਡਿਵੈਲਪਮੈਂਟ ਟੈਕਸ ਦਾ। ਉਹ ਸਾਨੂੰ ਬਹੁਤ ਮੁਸ਼ਕਲ ਆ ਰਹੀ ਉਹਦੇ ਕਰਕੇ ਸਾਡੇ ਸਾਰੇ ਵਪਾਰਕ ਏਕਤਾ ਜਿਹੜੀ ਹੈਗੀ ਹੈ ਵਪਾਰੀ ਏਕਤਾ, ਉਹਨਾਂ 'ਚ ਥੋੜ੍ਹਾ ਗੁੱਸਾ ਹੈ, ਉਹ ਇਸ ਚੀਜ਼ ਦਾ ਵਿਰੋਧ ਵੀ ਕਰਨਗੇ ਆਉਣ ਵਾਲੇ ਦਿਨਾਂ 'ਚ। ਆਪਾਂ ਜੇ ਇਹ ਕਾਨੂੰਨ ਲਾਗੂ ਹੋਇਆ ਹੈ ਇਹਦਾ ਆਪਾਂ ਬਹੁਤ ਜ਼ਿਆਦਾ ਆਪਾਂ ਹੁਣ ਇਹਦਾ ਰੋਸ ਪ੍ਰਦਰਸ਼ਨ ਵੀ ਕਰਾਂਗੇ, ਕੰਮ ਕਰਾਂਗੇ। ਇੰਪੈਕਟ ਸਰ ਡਿਵੈਲਪਮੈਂਟ, ਉਹ ਕਹਿੰਦੇ ਡਿਵੈਲਪਮੈਂਟ ਕਰਾਂਗੇ, ਡਿਵੈਲਪਮੈਂਟ ਅੱਜ ਤੱਕ ਤਾਂ ਹੋਈ ਨਹੀਂ, ਨਾ ਹੋਣੀ ਹੈ, ਕਿਉਂਕਿ ਬਜਟ ਇਹਨਾਂ ਨੇ ਪਾਸ ਅੱਜ ਤੱਕ ਕੀ ਕੀਤਾ ਸਪੋਰਟਸ ਵਾਸਤੇ, ਮਾਰਕੀਟ ਵਾਸਤੇ ਕੀ ਕੀਤਾ? ਕੁਛ ਵੀ ਨਹੀਂ ਕੀਤਾ। ਵਪਾਰੀ ਵਾਸਤੇ, ਵਪਾਰ ਵਾਸਤੇ ਕੀ ਕੀਤਾ ਇਹਨਾਂ ਨੇ? ਕੁਛ ਵੀ ਨਹੀਂ ਕੀਤਾ। ਆਪਣੇ ਫਾਇਦੇ ਲਏ ਹੈ, ਗਰੀਬਾਂ ਦੀ ਪੈਨਸ਼ਨ ਤੱਕ ਤਾਂ ਵਧਾ ਨਹੀਂ ਸਕਦੇ, ਪੈਟਰੋਲ ਤੱਕ ਤਾਂ ਮੁੱਦੇ ਨਹੀਂ ਉਠਾ ਸਕਦੇ। ਕਾਨੂੰਨ ਜਿਹੜਾ ਆਪਣਾ ਕ੍ਰਿਸ਼ੀ ਕਾਨੂੰਨ ਹੈ ਉਹ ਪਾਸ ਇੱਦਾਂ ਥੋੜ੍ਹਾ ਹੋ ਗਿਆ। ਪਹਿਲਾਂ ਪਾਰਲੀਮੈਂਟ 'ਚ ਸਾਡੇ ਬੰਦੇ ਗਏ ਸੀ, ਉਹਨਾਂ ਨੇ ਸਾਈਨ ਕੀਤੇ ਤਾਂ ਪਾਸ ਹੋਏ ਨੇ, ਅਤੇ ਹੁਣ ਆਪ ਹੀ ਪਿੱਛੇ ਹਟ ਗਏ ਨੇ। ਬੰਦੇ ਸਾਡੇ ਸਾਰੇ ਪਰੇਸ਼ਾਨ ਹੈ, ਵਪਾਰ ਤਾਂ ਅੱਗੇ ਡਾਊਨ ਹੈ, ਆਪਾਂ ਹੋਰ ਪਰੇਸ਼ਾਨ ਹੋ ਰਹੇ। ਇਸ ਕਰਕੇ ਅਸੀਂ ਇਹੀ ਕਹਾਂਗੇ ਕਿ ਵਪਾਰੀ ਨੂੰ ਹੋਰ ਪਰੇਸ਼ਾਨ ਨਾ ਕਰੋ। ਇੱਕ ਛੋਟੀ ਰਿਕੁਐਸਟ ਹੈ, ਜੇ ਵਪਾਰੀ ਗੁੱਸੇ 'ਚ ਆਉਂਦਾ ਹੈ ਤਾਂ ਫਿਰ ਸਾਰਾ ਨੁਕਸਾਨ ਦੇਸ਼ ਦਾ ਵੀ ਹੋਣਾ। ਜੇ ਕ੍ਰਿਸ਼ੀ ਕਾਨੂੰਨ ਵਾਲੇ ਬੰਦੇ ਬੈਠੇ ਨੇ ਤਾਂ ਅਸੀਂ ਵੀ ਜਾ ਕੇ ਬੈਠ ਸਕਦੇ ਹਾਂ। ਦੇਖੋ ਇਸ ਤਰ੍ਹਾਂ ਹੈ ਕਿ ਜਿਹੜੀ ਸਾਡੀ ਸਪੋਰਟਸ ਇੰਡਸਟਰੀ ਹੈ ਨਾ, ਇਹਦੇ ਨਾਲ ਕਾਂਗਰਸ ਦੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਬਹੁਤ ਸਾਰੇ ਵਾਅਦੇ ਕੀਤੇ ਸੀ, ਔਰ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਜੈਨੂਅਨ ਡਿਮਾਂਡਸ ਹੈ, ਸਾਡੀਆਂ ਸਮੱਸਿਆਵਾਂ ਇੰਡਸਟਰੀ ਦੀਆਂ ਹੈਗੀਆਂ, ਔਰ ਉਹ ਇਹਨਾਂ ਨੇ ਆਪਣੇ ਇਲੈਕਸ਼ਨ ਮੈਨੀਫੈਸਟੋ ਦੇ ਵਿੱਚ ਦਰਜ ਵੀ ਕੀਤੀਆਂ, ਪਰ ਉਹਨਾਂ 'ਚੋਂ ਕੋਈ ਵੀ ਵਾਅਦਾ ਅੱਜ ਤੱਕ ਪੂਰਾ ਨਹੀਂ ਹੋਇਆ। ਜਿੱਦਾਂ ਕਿ ਮਤਲਬ ਸਪੋਰਟਸ ਇੰਡਸਟਰੀ ਲਈ ਫੋਕਲ ਪੁਆਇੰਟ ਦੀ ਮੰਗ ਸੀ, ਉਹ ਇਹਨਾਂ ਦੇ ਇਲੈਕਸ਼ਨ ਮੈਨੀਫੈਸਟੋ 'ਚ ਦਰਜ ਹੈਗੀ ਹੈ। R&D ਸੈਂਟਰ, ਸਕਿੱਲ ਡਿਵੈਲਪਮੈਂਟ ਸੈਂਟਰ, ਔਰ ਬਿਜਲੀ 5 ਰੁਪਏ ਯੂਨਿਟ ਦੇਣ ਦਾ ਵਾਅਦਾ ਸਰਕਾਰ ਨੇ ਸਾਡੇ ਨਾਲ ਕੀਤਾ ਸੀ। ਕੋਈ ਵੀ ਵਾਅਦਾ ਸਰਕਾਰ ਪੂਰਾ ਨਹੀਂ ਕਰ ਪਾਈ, ਔਰ ਇਹ ਸਰਕਾਰ ਦਾ ਆਖਰੀ ਬਜਟ ਹੈ ਇਸ ਮੌਜੂਦਾ ਸਰਕਾਰ ਦਾ, ਔਰ ਅਸੀਂ ਸਰਕਾਰ ਤੋਂ ਮੰਗ ਵੀ ਕਰਦੇ ਹਾਂ ਕਿ ਜਿਹੜੀ ਸਮਾਲ ਸਕੇਲ ਇੰਡਸਟਰੀ ਹੈ ਉਹਨੂੰ ਬਚਾਉਣ ਵਾਸਤੇ ਸਰਕਾਰ ਨੂੰ ਉਪਰਾਲਾ ਕਰਨਾ ਚਾਹੀਦਾ, ਔਰ ਐਟਲੀਸਟ ਜਿਹੜੀਆਂ ਜੈਨੂਅਨ ਡਿਮਾਂਡਸ ਹੈਗੀਆਂ ਔਰ ਇਲੈਕਸ਼ਨ ਮੈਨੀਫੈਸਟੋ 'ਚ ਇਹਨਾਂ ਦੇ ਦਰਜ ਹੈਗੀਆਂ ਉਹ ਜ਼ਰੂਰ ਪੂਰੀਆਂ ਕਰਨੀਆਂ ਚਾਹੀਦੀਆਂ। ਦੇਖੋ ਇਸ ਤਰ੍ਹਾਂ ਹੈਗਾ ਵੀ ਇਹ ਜਿਹੜਾ ਡਿਵੈਲਪਮੈਂਟ ਟੈਕਸ ਹੈ, ਇੱਕ ਇਹਦਾ ਨਾਂ ਪ੍ਰੋਫੈਸ਼ਨਲ ਟੈਕਸ ਰੱਖ ਕੇ ਸੂਬੇ ਦੇ ਜਿਹੜੇ ਫਾਈਨਾਂਸ ਮਿਨਿਸਟਰ ਹੈ ਮਨਪ੍ਰੀਤ ਬਾਦਲ ਜੀ, ਇਹਨਾਂ ਨੇ ਕੋਈ ਮੇਰਾ ਖਿਆਲ 2-3 ਸਾਲ ਪਹਿਲਾਂ ਵਿਧਾਨ ਸਭਾ 'ਚ ਰੱਖਿਆ ਸੀ, ਔਰ ਹੁਣ ਇੱਕਦਮ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਨੇ ਉਸ ਸੰਬੰਧੀ ਨੋਟਿਸ ਭੇਜਣੇ ਸ਼ੁਰੂ ਕਰਤੇ ਕਾਰੋਬਾਰੀਆਂ ਨੂੰ। 1 ਸਾਲ ਤੋਂ ਕਰੋਨਾ ਦੇ ਕਾਰਨ ਕਾਰੋਬਾਰ ਵਪਾਰ ਜਿਹੜਾ ਉਸਤ ਵਿਅਸਤ ਪਿਆ, ਔਰ ਇਹਨਾਂ ਹਾਲਾਤਾਂ ਦੇ ਵਿੱਚ ਨਵਾਂ ਟੈਕਸ ਥੋਪ ਦੇਣਾ ਇਹ ਬਿਲਕੁਲ ਨਾਇਨਸਾਫੀ ਹੈਗੀ ਹੈ, ਔਰ ਇਹ ਸਾਨੂੰ ਕਦੇ ਮਨਜ਼ੂਰ ਵੀ ਨਹੀਂ ਹੈ, ਔਰ ਸਰਕਾਰ ਨੂੰ ਚਾਹੀਦਾ ਕਿ ਇਹ ਤਾਂ ਰੋਕ ਲਾ ਦਿੱਤੀ ਜਾਵੇ, ਨਹੀਂ ਤਾਂ ਇਹਦਾ ਡੱਟ ਕੇ ਵਿਰੋਧ ਕੀਤਾ ਜਾਊਗਾ।